नमस्कार दोस्तों, आरबी लाइव मीडिया में आपका स्वागत है। अपडेट फाजिलका से आ रही है। फाजिलका के जोरा सिंह माननगर की एक महिला की संदिग्ध परिस्थितियों में मौत हो गई। मृतका के परिजनों का आरोप है कि उसके पति व सास ससुर द्वारा उसे कोई जहरीली वस्तु देकर मार दिया गया है। पुलिस द्वारा इस संदर्भ में कार्रवाई करते हुए महिला के शव को कब्जे में लेकर उसे फाजिलका के सिविल अस्पताल की मोर्ची में रखवाया है। पुलिस द्वारा इस संदर्भ में आरोपियों के खिलाफ धारा 304 व 34 IPC के तहत पर्चा दर्ज करके जांच शुरू कर दी गई है। आपको लाइव कवरेज दिखा रहा हूं, बने रहे हमारे साथ, देखते रहे हमारा चैनल। किस तरह ना मामला जी, ये बारे जानकारी। मुकेश चंद वासी फाजिलका ने बयान लिखाया कि उसकी सिस्टर नीलम रानी करीब 15 साल को इतने अपने फाजिलका शादीशुदा सी जी, दे दो बच्चे हैं, एक 13-14 साल का, छोटी लड़की 9 साल की। लड़की जी नीलम राणी हे उन्होंने वो घर वाला अमित कटारिया कुटमार करता रहा। कल रात भी इन्हें कुटमार हुई आ, जिस करके उन्हें अज सवेरे कोई चीज़ जहरीली दे के देती है, जिस करके उसकी मौत हो गई है। इस दे खिलाफ असी FIR दर्ज करती है, अगली कार्रवाई जारी। सर कैड़ी तारा के तहत 304-34 IPC किन्दे खिलाफ सर मुकदमा दर्ज? अमित कुमार के पिता से उसकी माता खिलाफ। किन्दे बयान लगाए सर? मुकेश कुमार के बयान। हाँ सर, थोड़ा रिंकू जी कितों के रहने वाले हो? फिरोजपुर। की मसला की है जी, ये जरा लड़की डेथ हुई है थोड़ी, की लगती सी? मेरे सिस्टर लगते हैं। की इन्होंने की किस तरह का हादसा है? ये जो ही ब्याह होया उस थोड़ी देर बाद ही इन्होंने परेशान करते, सिस्टर नू डरते रहते, कुटमार भी करते ही है। असं एक दो बार समझाने भी आए, पापा के नाल आए पर नहीं समझे। कल मेरे घर बच्चा आया, मैं बधाई दी है, उस दौरान कल रात इन्हों का लड़ाई पै गई भी कहते तू बधाई भी क्यों दी। तो अज सवेरे मैं फोन आया 8:10, मैंने कहते कि कल तू जो फोन किया, उस तो बाद मैं दर्जी कहा मैं हॉस्पिटल जाना है, उस गांव लैके लड़ाई हुई। तो मैं कुटमार रात भी होंगी रही लड़ाई, सवेरे भी हुई है। तो मैं कुछ खा भेजता है, तो मैं हूँ नहीं बचना, तो आखिरी बार गल कर दी हाँ, जो मैं बचा सकते तो बचा लो। मैं फिर उस तो बाद अस गए हॉस्पिटल, तो उतो जवाब मिल गया, सिविल से रैफर करता, सिविल से आके देखा तो डैथ हो गई थी उन्होंने। की ना सी इन्हों का? नीलम। ठीक, किन्नी एज थी इन्हों की? 40 ईयर नीयर है। तुहानू की लगता है भी मर्डर होया या किस तरह का मामला लगता है? सानू तो मर्डर ही लगता जी। की मांग कर रहे हो प्रशासन तो? सर सानू इंसाफ चाहिए। ਕਿੰਦਾ ਹੱਥ ਹੈਗਾ ਜੀ ਇਹਦੇ 'ਚ, ਕੋਈ ਤੁਹਾਨੂੰ ਪਤਾ ਲੱਗਿਆ ਹੋਵੇ ਨਾ? ਇਹਦੇ 'ਚ ਮੇਰੇ ਜੀਜਾ ਜੀ ਦਾ ਹੱਥ ਹੀ ਆ। ਕੀ ਨਾਮ? ਅੱਛਾ ਜੀ, ਹੋਰ ਕੋਈ ਸ਼ਾਮਿਲ? ਮੌਕੇ 'ਤੇ ਉਹਨਾਂ ਮੰਮੀ ਭਾਈ ਮੌਜੂਦ ਸੀਗੇ ਸਵੇਰੇ 8 ਜਦੋਂ ਫੋਨ ਆਇਆ ਮੈਨੂੰ। ਇਹ ਕਿੱਥੇ ਰਹਿੰਦੇ ਸੀ ਫਾਜ਼ਿਲਕਾ 'ਚ? ਇਹ ਜੋੜਾ ਸਿੰਘ ਮਾਨਨਗਰ। ਕੀ ਕੰਮ ਕਰਦੇ ਸੀ ਤੁਹਾਡੇ ਜੀਜਾ ਜੀ? ਇਹਨਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਸਟੇਸ਼ਨ ਦੇ ਕੋਲ। ਅੰਕਲ ਤੁਹਾਡਾ? ਚੰਦਰ ਪ੍ਰਕਾਸ਼। ਅੰਕਲ ਕੀ ਗੱਲ ਹੋਈ ਹੈ ਇਹਨਾਂ ਦੀ ਤੁਹਾਡੀ ਬੇਟੀ ਦੇ ਨਾਲ? ਹਾਂ ਜੀ, ਪਹਿਲਾਂ ਸਰ ਮੈਰਿਜ ਤੋਂ ਬਾਅਦ 2-4 ਮਹੀਨੇ ਬਾਅਦ ਪਰੇਸ਼ਾਨ ਕਰਦਾ ਹੀ ਆਇਆ ਪੇਸ਼। ਅੱਛਾ ਜੀ, ਕਿਸ ਗੱਲ ਨੂੰ ਲੈ ਕੇ ਪਰੇਸ਼ਾਨ ਕਰਦੇ ਸੀ ਜੀ? ਉਹ ਸਾਨੂੰ ਮੇਰਾ ਨਹੀਂ ਗਰਾਂ ਦਾ ਮਾਪਿਆਂ ਨਾਲ, ਫਿਰ ਅੰਜੇ ਡੈਡੀ ਤੇਰੇ ਆ ਗਿਆ ਨਾ, ਫਿਰ ਲੱਤਾਂ ਇੰਜ ਲੱਤਾਂ ਫੜ ਜਾਣੇ। ਅੱਛਾ ਜੀ, ਉਹ ਮੇਰੇ ਡਰ ਗਈ ਕਿ ਡੈਡੀ ਤੋਂ ਆਇਆ ਸਰ, ਮਿਲਣ ਵੀ ਨਹੀਂ ਦੇਣਾ, ਗੱਲ ਵੀ ਨਹੀਂ ਕਰਨ ਦਿੰਦੇ ਜੀ। ਮਿਲ ਕੇ ਤਾਂ ਮੈਂ ਮਾਰਨ ਦੀ ਧਮਕੀਆਂ ਵਿੱਚ, ਗਾਲਾਂ ਵੀ ਗੰਦੀਆਂ ਮਾਂ ਪਿਓ ਨੂੰ ਵੀ, ਮੈਨੂੰ ਵੀ, ਭੈਣਾਂ ਨੂੰ ਵੀ, ਕਿਸੇ ਨਾਲ ਵੀ ਮਿਲਣ ਨਹੀਂ ਦੇਣਾ। ਕਦੀ ਪੈਸਾ ਦੀ ਮੰਗ ਵੀ ਸਾਨੂੰ ਪੈਸੇ ਚਾਹੀਦੇ, ਪੈਸਾ ਹੀ ਮਾਰ ਦੂਗੇ ਅਸੀਂ, ਕਈ ਵਾਰੀ ਕੀਤੀ ਹੈ। ਪਿਛਲੀ ਵਾਰ ਜਦੋਂ ਤੁਸੀਂ ਆਏ ਸੀ, ਕਿੰਨੀ ਦੇਰ ਪਹਿਲਾਂ ਅੰਕਲ ਮਿਲੇ ਸੀ ਤੁਸੀਂ ਆਪਦੀ ਬੇਟੀ ਨੂੰ? 1-1 ਸਾਲ ਪਹਿਲਾਂ। ਉਦੋਂ ਨਹੀਂ ਉਹਨਾਂ ਨੇ ਦੱਸਿਆ ਵੀ ਕੁੱਟਮਾਰ ਕਰਦਾ ਸੀ ਜਾਂ ਕੁਛ? ਕਿਸੇ ਵਜ੍ਹਾ ਕਰਕੇ ਆਇਆ ਸੀ ਨਾ। ਅੱਛਾ ਜੀ, ਮਜ਼ਬੂਰੀ ਵਿੱਚ ਕੋਣ, ਉਹਨੇ ਫੋਨ ਕੀਤਾ ਕਿਸੇ ਤਰੀਕੇ ਨਾਲ, ਅਸੀਂ ਪਹੁੰਚੇ ਜੀ, ਅਤੇ ਇਹਨੂੰ ਮੈਂ ਦੁਕਾਨ 'ਤੇ ਲੈਣ ਗਿਆ, ਦੁਕਾਨ 'ਤੇ ਗਾਇਬ ਹੋ ਗਿਆ, ਇਹ ਆਇਆ ਨਹੀਂ ਗਾ। ਮੈਂ ਕਿਹਾ ਆ ਕੇ ਨਿਬੇੜਨਾ ਸੀ, ਆਏ ਹਾਂ ਤੇਰੇ ਵਾਸਤੇ, ਚੱਲ ਚੱਲ ਕੇ ਆਇਆ, ਅਸੀਂ ਲੈ ਜਾਂਦੇ ਕੁੱਟਦੇ ਹਾਂ, ਤੂੰ ਇੱਦਾਂ ਦੂਜੀ ਕੀਤਾ ਨਾ, ਅਸੀਂ ਲੈਣਾ ਲੈ ਜਾਂਦੇ ਹਾਂ, ਅਤੇ ਲੇਕਿਨ ਆਇਆ ਨਹੀਂ ਸਾਡੇ ਕਹਿਣ ਦੇ ਬਾਵਜੂਦ। ਅੱਛਾ ਜੀ, ਮਾਂ ਭੈਣ ਮਾਂ ਨੇ ਕਿਹਾ ਵੀ ਕਰੇ ਆ ਕਰੇ ਆਏ ਨੇ। ਅੱਛਾ ਜੀ, ਉਹਦੇ ਮਨ 'ਚ ਕੀ ਬਦਨੀਤੀ ਬਦਨੀਤੀ ਸੀ? ਕੋਈ ਡਿਮਾਂਡ ਵੀ ਕਿਸੇ ਤਰ੍ਹਾਂ ਦੀ ਕਰਦਾ ਸੀ ਤੁਹਾਡੇ? ਡਿਮਾਂਡ ਵੀ ਕਰਦਾ, ਪੈਸਾ ਦੀ ਕੀਤੀ ਹੈ ਜੀ। ਅੱਛਾ ਜੀ, ਡਿਮਾਂਡ ਕਰਦਾ ਰਿਹਾ ਮੈਂ। ਡਿਮਾਂਡ ਕਿਹਦੀ ਕੀਤੀ ਹੈ? ਅੱਛਾ ਜੀ, ਜਿਸ ਤਰ੍ਹਾਂ ਹੋ ਸਕੇ ਜਿੱਥੇ ਮੇਰੇ ਸੀਰ ਸੀਗੀ ਮੈਂ ਕਰਦਾ ਵੀ ਰਿਹਾ। ਅੱਛਾ ਜੀ, ਹੁਣ ਕੀ ਗੱਲ ਹੋਈ ਹੈ ਇਹਨਾਂ ਨਾਲ ਅੱਜ ਰਾਤ? ਕੱਲ੍ਹ ਕੀ ਗੱਲ ਹੋਈ ਜੀ? ਕਾਕੇ ਮੇਰੇ ਘਰ ਕੱਲ੍ਹ ਲੜਕਾ ਹੋਇਆ। ਅੱਛਾ ਜੀ, ਕਾਕੇ ਨੂੰ ਵਧਾਈ ਦਿੱਤੀ ਹੈਗੀ ਹੈ, ਉਹਨੇ ਘਰ ਗੱਲ ਕੀਤੀ ਹੈਗੀ ਹੈ, ਰਾਤੀ ਕਲੇਸ਼ ਪੈ ਗਿਆ ਹੈਗਾ। ਅੱਛਾ ਜੀ,
ਵਧਾਈ ਦਿੰਦਾ ਤਾਂ ਉਹ ਕਹਿੰਦੇ ਵਜਾਉਣਾ ਹੈਗਾ ਉਹਨੇ ਬੱਚਾ ਟੇਢੇ ਕੋ ਪੇਟ ਹੁਣ ਦਰਜ ਹੋਣ ਲੱਗ ਪਈ ਕਿ ਮੈਂ ਬਰਦਾਸ਼ਤ ਨਹੀਂ ਕਰ ਸਕਿਆ ਖੁਸ਼ੀ ਦਾ ਕਿਉਂਕਿ ਪਹਿਲਾਂ ਕਹਿੰਦਾ ਸੀ ਮੈਂ ਤੈਨੂੰ ਵਰਤਨ ਨਹੀਂ ਦੇਣਾ ਨਾ ਫੋਨ ਕਰਨ ਦੇਣਾ ਉਹਨੇ ਵਾਕਿਆ ਅੱਜ ਤੱਕ ਨਾ ਕਿੰਨਾ ਕਦੇ ਵਿਚਾਰੇ ਫੋਨ ਨਹੀਂ ਕੀਤਾ ਬੜੀਆਂ ਖੁਸ਼ੀਆਂ ਕਮੀਆਂ ਆਈਆਂ ਨੇ ਲੇਕਿਨ ਉਹਨੇ ਨਾ ਨਹੀਂ ਵਰਤਿਆ ਗਾ ਮੈਂ ਤੈਨੂੰ ਵਰਤਨ ਦੇ ਰਿਹਾ ਹੀ ਨਹੀਂ ਕਹਿੰਦਾ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਤੋਂ ਬਸ ਸਿੱਧਾ ਬੰਦੀ ਗੱਲ ਹੋਈ ਸੀ ਜਾਵੇ ਜੋ ਲੇਡੀਜ਼ ਦੇ ਹੱਕ ਬਣਦਾ ਜਿਹਦੇ ਹੱਕ ਬਣਦਾ ਮਾਂ ਪਿਓ ਦਾ ਇਨਸਾਫ ਕੀਤਾ ਜਾਵੇ ਤਾਂ ਕਿ ਆਉਣ ਵਕਤ ਕਿਸੇ ਹੋਰ ਪਰਿਵਾਰ ਨੂੰ ਇਹੋ ਦੁੱਖ ਨਾ ਆ ਸਕੇ ਇਹ ਪ੍ਰਸ਼ਾਸਨ ਦੀ ਬੇਨਤੀ ਸਾਡੀ ਇਹ ਹੋਈ ਹੈ ਕੋਈ ਕਿਸੇ ਧੀ ਭੈਣ ਹੋਵੇ ਉਹਦੀ ਵੱਧ ਤੋਂ ਵੱਧ ਅੰਦਾਜ਼ ਦਿੱਤੀ ਜਾਵੇ ਫਾਇਜ ਦਿੱਤੀ ਜਾਵੇ ਲੜਕੀਆਂ ਘੱਟ ਨਹੀਂ ਹੁੰਦੀਆਂ ਪਰ ਲੜਕੀਆਂ ਬਹੁਤ ਤਲ ਟੁੱਟਿਆ ਹੋਇਆ ਹੈ ਅਤੇ ਸਾਡੀ ਇਹੋ ਹੀ ਵਿਵਹਾਰ ਕਿ ਨਾ ਵੱਧ ਤੋਂ ਵੱਧ ਹਰ ਲੜਕੀ ਦੇ ਵਾਸਤੇ ਨਾ ਸਰਕਾਰ ਨੂੰ ਚਾਹੀਦਾ ਇਹਦਾ ਕੋਈ ਨਾ ਕੋਈ ਕਾਰਵਾਈ ਸਹੀ ਕਰਨ ਕਿਸੇ ਨੂੰ ਪਰੇਸ਼ਾਨੀ ਨਾ ਆ ਸਕੇ ਜੀ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ ਉਹਦੇ ਤੋਂ ਸੰਤੁਸ਼ਟ ਹੋ ਤੁਸੀਂ ਹਾਲੇ ਕੋਈ ਕਾਰਵਾਈ ਬਾਕੀ ਨਹੀਂ ਹੋਈ ਅੱਛਾ ਜੀ ਬਾਕੀ ਜੋ ਕੁਛ ਬਾਕੀ ਹੋਵੇ